ਓਕੇ, ਸੋ ਇਸ ਵਾਲੀ ਸਲਾਈਡ ਤੋਂ ਬਾਅਦ ਇਹ ਵਾਲੀ ਸਲਾਈਡ ਹੈ। ਇਟ ਇਜ਼ ਯੂ ਕੈਨ ਸੇ ਦੈਟ ਇਟ ਇਜ਼ ਰੈਲੀਵੈਂਟ ਤਾਂ ਹੈਗੀ ਹੈ, ਆਪਾਂ ਇਹਨੂੰ ਪੜ੍ਹ ਲੈਂਦੇ ਹਾਂ। ਇਹ ਹੈ ਕਿ ਤੁਸੀਂ ਇਹਨੂੰ ਲਿਖ ਲਓਗੇ, ਐਕਚੁਅਲੀ ਲਿਖਦਾ ਕੋਈ ਨਹੀਂ ਹੈ ਇਸ ਵਾਲੀ ਸਲਾਈਡ ਨੂੰ, ਬਟ ਇਹ ਹੈ ਕਿ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ। ਠੀਕ ਹੈ, ਸੋ ਹੁਣ ਦੇਖੋ ਸੈਂਪਲ ਇਕੱਠਾ ਕਰ ਰਹੇ ਹਾਂ। ਦੋ ਤਰੀਕੇ ਦੀ ਰਿਸਰਚ ਹੁੰਦੀ ਹੈ, ਇੱਕ ਹੁੰਦੀ ਹੈ ਕੁਆਂਟੀਟੇਟਿਵ, ਇੱਕ ਹੁੰਦੀ ਹੈ ਕੁਆਲੀਟੇਟਿਵ। ਠੀਕ ਹੈ, ਦੋ ਤਰੀਕੇ ਦੀ ਰਿਸਰਚ ਹੁੰਦੀ ਹੈ। ਇੱਕ ਕਿਹੜੀ ਹੁੰਦੀ ਹੈ ਕੁਆਂਟੀਟੇਟਿਵ, ਜਿਹਦੇ ਵਿੱਚ ਕੀ ਹੁੰਦੇ ਨੇ ਨੰਬਰਸ ਨੂੰ ਯੂਜ਼ ਕੀਤਾ ਜਾਂਦਾ ਹੈ, 0 1 2 3 4 ਹੈ ਨਾ, ਸੋ ਅਪ ਟੂ ਇਨਫਿਨਿਟੀ ਨੰਬਰਸ ਯੂਜ਼ ਹੁੰਦੇ ਨੇ। ਇੱਕ ਹੁੰਦੀ ਹੈ ਕੁਆਲਿਟੀ, ਸੋ ਇਟ ਇਜ਼ ਬੇਸਡ ਔਨ ਦੀ ਕੁਆਲਿਟੀ। ਦੋ ਤਰੀਕੇ ਦੀ ਰਿਸਰਚ ਹੁੰਦੀ ਹੈ, ਇੱਕ ਹੁੰਦੀ ਹੈ ਕੁਆਂਟੀਟੇਟਿਵ, ਇੱਕ ਹੁੰਦੀ ਹੈ ਕੁਆਲੀਟੇਟਿਵ। ਹੁਣ ਜਿਹੜੀ ਕੁਆਂਟੀਟੇਟਿਵ ਹੁੰਦੀ ਹੈ ਇਹ 'ਚ ਨੰਬਰ ਯੂਜ਼ ਹੁੰਦੇ ਹੈ, ਕੁਆਲਿਟੀ ਬੇਸਡ ਔਨ ਦਾ ਕੁਆਲਿਟੀ, ਨੋ ਨੰਬਰਸ ਆਰ ਯੂਜ਼ਡ, ਇਹਦੇ ਵਿੱਚ ਨੰਬਰਸ ਦਾ ਯੂਜ਼ ਨਹੀਂ ਹੁੰਦਾ। ਠੀਕ ਹੈ, ਦੋ ਤਰੀਕੇ ਦੀ ਰਿਸਰਚ ਹੋ ਗਈ। ਸੋ ਦ ਥਿੰਗ ਇਜ਼ ਵਟ ਵੀ ਕੈਨ ਡੂ, ਹੁਣ ਸੈਂਪਲ ਹੈ, ਹੁਣ ਸੈਂਪਲਿੰਗ ਅਸੀਂ ਕੁਆਂਟੀਟੇਟਿਵ ਦੀ ਕਰੀ ਦੀ ਹੈ ਕਿ ਕੁਆਲੀਟੇਟਿਵ ਦੀ ਕਰੀ ਦੀ ਹੈ। ਓਬਵੀਅਸਲੀ ਸੈਂਪਲ ਕਿਸੇ ਦਾ ਇਕੱਠਾ ਕਰਨਾ ਤਾਂ ਬੇਸਿਕਲੀ ਹੋਏਗਾ ਤਾਂ ਕੁਆਂਟੀਟੇਟਿਵ ਦੇ ਵਿੱਚ ਹੀ ਕੁਆਂਟਿਟੀ ਹੋਏਗੀ, ਕੋਈ ਹਰਜ ਨਹੀਂ ਹੈ, ਕਿਉਂਕਿ ਸੈਂਪਲਿੰਗ ਕੁਆਲੀਟੇਟਿਵ ਦੀ ਤਾਂ ਹੋਏਗੀ ਹੀ ਨਹੀਂ, ਹੋਏਗੀ ਤਾਂ ਕੁਆਂਟੀਟੇਟਿਵ ਦੀ ਹੋਏਗੀ ਜਿਹਦੇ 'ਚ ਨੰਬਰਸ ਹੋਣਗੇ। ਸੋ ਦੈਟਸ ਵਾਈ ਇਹਨੂੰ ਕੁਆਂਟੀਟੇਟਿਵ ਸੈਂਪਲਿੰਗ ਕਿਹਾ ਜਾਂਦਾ ਹੈ, ਕਿਉਂਕਿ ਇਹਦੇ ਵਿੱਚ ਨੰਬਰਸ ਦਾ ਯੂਜ਼ ਕੀਤਾ ਜਾਂਦਾ ਹੈ। ਠੀਕ ਹੈ, ਬਿਕੋਜ਼ ਇਹਦੇ ਵਿੱਚ ਨੰਬਰਸ ਦਾ ਯੂਜ਼ ਕੀਤਾ ਜਾਂਦਾ ਹੈ। ਸੋ ਦਾ ਪਰਪਸ ਕੀ ਹੈ ਕੁਆਂਟੀਟੇਟਿਵ ਸੈਂਪਲਿੰਗ ਦਾ? ਟੂ ਆਈਡੈਂਟੀਫਾਈ ਪਾਰਟੀਸੀਪੈਂਟਸ ਫਰੋਮ ਹੂਮ ਟੂ ਸੀਕ ਸਮ ਇਨਫੋਰਮੇਸ਼ਨ। ਅਸੀਂ ਲੋਕਾਂ ਤੋਂ ਇਨਫੋਰਮੇਸ਼ਨ ਇਕੱਠੀ ਕਰਨ ਜਾ ਰਹੇ ਹਾਂ, ਇਹਦਾ ਮੇਨ ਪਰਪਸ ਇਹੀ ਹੁੰਦਾ ਕਿ ਲੋਕਾਂ ਤੋਂ ਜਦੋਂ ਇਨਫੋਰਮੇਸ਼ਨ ਇਕੱਠੀ ਕਰਨ ਜਾ ਰਹੇ ਹਾਂ, ਕਿਹੜੇ ਲੋਕ ਨੇ, ਕੀ ਉਹਨਾਂ ਦੀ ਰਾਏ ਹੈ, ਅੱਗੋਂ ਉਹਨਾਂ ਨੇ ਕੀ ਕਿਹਾ। ਸੋ ਸਾਨੂੰ ਬਹੁਤ ਸਾਰੀਆਂ ਚੀਜ਼ਾਂ ਬਾਰੇ ਪਤਾ ਚੱਲਦਾ ਹੈ। ਸੋ ਇਹ ਪਰਪਸ ਇਹ ਹੋ ਗਿਆ ਟੂ ਆਈਡੈਂਟੀਫਾਈ ਪਾਰਟੀਸੀਪੈਂਟਸ ਫਰੋਮ ਹੋਮ ਟੂ ਸੀਕ ਸਮ ਇਨਫੋਰਮੇਸ਼ਨ। ਠੀਕ ਹੈ, ਦੈਨ ਇਸ਼ੂ ਕਿਹੜੇ ਆਉਂਦੇ ਨੇ ਜਦੋਂ ਅਸੀਂ ਕੁਆਂਟੀਟੇਟਿਵ ਰਿਸਰਚ ਕਰਨੀ ਹੁੰਦੀ ਹੈ, ਕਿਹੜੇ ਇਸ਼ੂ ਮੇਨ ਹੁੰਦੇ ਨੇ? ਫਸਟ, ਨੇਚਰ ਆਫ ਦੀ ਸੈਂਪਲ, ਕਿ ਸੈਂਪਲ ਦਾ ਨੇਚਰ ਕਿਹੋ ਜਿਹਾ ਹੈ, ਰੈਂਡਮ ਸੈਂਪਲ ਹੈ ਕਿ ਨੋਨ ਰੈਂਡਮ ਸੈਂਪਲ ਹੈ, ਕਿ ਜਿਹੜਾ ਤੁਸੀਂ ਇਕੱਠਾ ਕਰ ਰਹੇ ਹੋ, ਇਨਫੋਰਮੇਸ਼ਨ ਇਕੱਠੀ ਕਰ ਰਹੇ ਹੋ, ਉਹ ਤੁਸੀਂ ਇਕੁਅਲ ਮਤਲਬ ਕਿਸੇ ਵੀ ਬੰਦੇ ਨੂੰ ਲੈ ਰਹੇ ਹੋ ਕਿ ਕੁਛ ਇੱਕ ਮੇਜਰ ਕ੍ਰਾਈਟੀਰੀਆ ਬਣਾਇਆ ਹੋਇਆ ਕਿ ਆਹੀ ਬੰਦੇ ਲੈਣੇ ਹੈ। ਹੁਣ ਜਿਵੇਂ ਅਸੀਂ ਫੋਰ ਐਗਜ਼ਾਮਪਲ ਡੇਟਾ ਇਕੱਠਾ ਕੀਤਾ ਸਟ੍ਰੈਸ ਅਮੰਗ ਸਟੂਡੈਂਟਸ। ਠੀਕ ਹੈ, ਹੁਣ ਅਸੀਂ ਇਹ ਤਾਂ ਨਹੀਂ ਕਿਹਾ ਸਟ੍ਰੈਸ ਅਮੰਗ ਸਟੂਡੈਂਟਸ ਹੂਜ਼ ਏਜ ਇਜ਼ 18, ਸਿਰਫ 18 ਏਜ ਵਾਲਾ ਹੀ ਸਟੂਡੈਂਟ ਲੈਣਾ ਹੈ। ਜੇ ਮੈਂ ਕਹਿ ਦੇਵਾਂ 18 ਏਜ ਵਾਲਾ ਹੀ ਸਟੂਡੈਂਟ ਲੈਣਾ ਹੈ, ਜਿੱਥੋਂ ਮਰਜ਼ੀ ਇਕੱਠੇ ਕਰਕੇ ਲੈ ਕੇ ਆਓ। ਠੀਕ ਹੈ, ਤਾਂ ਫਿਰ ਉਹ ਕੀ ਗੱਲ ਹੋਏਗੀ, ਇੱਕ ਉਹ ਹੋਏਗਾ ਨੋਨ ਪ੍ਰੋਬੈਬਿਲਿਟੀ, ਜਿਹਦੇ 'ਚ ਇਕੁਅਲ ਚਾਂਸ ਨਹੀਂ ਹੈਗਾ। ਮੈਨੂੰ ਪਤਾ ਹੈ ਕਿ ਮੈਨੂੰ 18 ਏਜ ਵਾਲਾ ਹੀ ਲੈਣਾ, ਸੋ ਡਿਫੀਕਲਟ ਹੋ ਜਾਏਗਾ। ਸੋ ਨੋਨ ਰੈਂਡਮ ਸੈਂਪਲਿੰਗ ਜਿਹੜੀ ਹੁੰਦੀ ਹੈ ਉਹ ਥੋੜ੍ਹੀ ਡਿਫੀਕਲਟ ਹੁੰਦੀ ਹੈ। ਸੋ ਵੈਰੀ ਈਜ਼ੀ ਸੈਂਪਲਿੰਗ ਇਜ਼ ਰੈਂਡਮ ਸੈਂਪਲਿੰਗ, ਜਿਹਦੇ 'ਚ ਅਸੀਂ ਰੈਂਡਮਲੀ ਕੋਈ ਵੀ ਬੰਦੇ ਚੱਕ ਲੈਂਦੇ ਹਾਂ। ਸੋ ਜਿਵੇਂ ਹੁਣ ਤੁਸੀਂ ਪਿਛਲੀ ਵਾਰ ਹੁਣ ਰਿਸਰਚ ਕੀਤੀ ਹੈ ਐਲਕੋਹਲਿਕ ਦੇ ਉੱਤੇ ਕੀਤੀ ਹੈ, ਪ੍ਰੋਫੈਸਰਸ ਦੇ ਉੱਤੇ ਕੀਤੀ ਹੈ, ਤੁਸੀਂ ਕੋਈ ਕ੍ਰਾਈਟੀਰੀਆ ਨਹੀਂ ਬਣਾਇਆ ਹੋਇਆ ਸੀ, ਸਿਰਫ ਕ੍ਰਾਈਟੀਰੀਆ ਇੰਨੇ ਸੀ ਪ੍ਰੋਫੈਸਰਸ ਲੈਣੇ ਹੈ ਨਾ, ਕਿ ਅਲਕੋਹਲਿਕ ਲੈਣੇ ਆ ਉਹਨਾਂ ਦੀ। ਜੇ ਤੁਸੀਂ ਪ੍ਰੋਹਿਬਿਸ਼ਨ ਲਗਾ ਦਿੰਦੇ ਨਹੀਂ ਜੀ, ਜੇ ਪ੍ਰੋਫੈਸਰ ਲੈਣਾ ਤਾਂ 60 ਵਾਲਾ ਹੀ ਲੈਣਾ ਹੈ। ਤੁਹਾਨੂੰ ਵੀ ਪਤਾ ਹੈ ਕਿ ਹਰ ਪ੍ਰੋਫੈਸਰ 60 ਵਾਲੇ ਨਹੀਂ ਹੈਗੇ, ਕੋਈ ਛੋਟੇ ਨੇ, ਕੋਈ 60 ਤੋਂ ਅਬਵ ਨੇ। ਸੋ ਅਸੀਂ ਕੀ ਕੀਤਾ, ਰੈਂਡਮ ਸੈਂਪਲਿੰਗ ਯੂਜ਼ ਕਰਦੇ ਹਾਂ। ਨੇਚਰ ਆਫ ਸੈਂਪਲ ਕਿਹੋ ਜਿਹਾ, ਰੈਂਡਮ ਸੈਂਪਲ ਹੈ ਕਿ ਨੋਨ ਰੈਂਡਮ ਸੈਂਪਲ ਹੈ। ਸਾਈਜ਼ ਆਫ ਸੈਂਪਲ ਦਾ ਸਾਈਜ਼ ਕਿੰਨਾ ਹੈ। ਮੈਥਡ ਆਫ ਸਿਲੈਕਟਿੰਗ ਸੈਂਪਲ, ਕਿਸ ਤਰੀਕੇ ਦੇ ਮੈਥਡ ਤੁਸੀਂ ਯੂਜ਼ ਕਰ ਰਹੇ ਹੋ। ਸੈਂਪਲ ਦੇ ਬਹੁਤ ਸਾਰੇ ਮੈਥਡਸ ਹੁੰਦੇ ਨੇ ਜੋ ਅਸੀਂ ਅੱਗੇ ਪੜ੍ਹਾਂਗੇ। ਸੋ ਇਹ ਚੀਜ਼ ਲਿਖ ਲਈ। ਦੈਨ ਇਸ ਤੋਂ ਬਾਅਦ ਹੈ ਕੁਆਂਟੀਟੇਟਿਵ ਸੈਂਪਲਿੰਗ ਦੇ ਕੁਝ ਇੰਪੋਰਟੈਂਟ ਇਸ਼ੂਜ਼ ਜਿਹੜੇ ਆਉਂਦੇ ਨੇ। ਰੀਪ੍ਰਜੈਂਟੇਸ਼ਨ, ਜਿਹੜਾ ਸਾਡਾ ਕੁਆਂਟੀਟੇਟਿਵ ਸੈਂਪਲ ਹੈ ਨਾ ਉਹ ਰੀਪ੍ਰਜੈਂਟੇਟਿਵ ਹੋਣਾ ਚਾਹੀਦਾ ਹੈ। ਮਤਲਬ ਕਿ ਉਹ ਮੇਰੀ ਪੋਪੂਲੇਸ਼ਨ ਨੂੰ ਢੁਕਵਾਂ ਹੋਣਾ ਚਾਹੀਦਾ ਹੈ, ਉਹ ਰਿਪ੍ਰਜੈਂਟ ਕਰੇ ਮੇਰੀ ਮਤਲਬ ਪੋਪੂਲੇਸ਼ਨ ਨੂੰ, ਜਿਹੜਾ ਮੇਰਾ ਸੈਂਪਲ ਹੈ। ਜਰਨਲਾਈਜ਼ ਕਰੇ, ਜਰਨਲਾਈਜ਼ ਇਨ ਦਾ ਸੈਂਸ ਕਿ ਮੈਂ ਇੱਕ ਰਿਸਰਚ ਪੇਪਰ ਪੜ੍ਹਿਆ, ਉਹਦੇ 'ਚ ਆਇਆ ਕਿ ਜਿਹੜਾ ਸਟ੍ਰੈਸ ਹੈ ਉਹ ਕੁੜੀਆਂ ਦੇ ਵਿੱਚ ਬਹੁਤ ਹੈ। 2018 ਦੀ ਰਿਸਰਚ ਸੀਗੀ। ਠੀਕ ਹੈ, ਬਟ ਮੈਂ ਕੀ ਦੇਖਿਆ ਕਿ ਸੱਚੀ ਕੁੜੀਆਂ ਦੇ ਵਿੱਚ ਹੈਗਾ। ਹੁਣ ਜਦੋਂ ਮੇਰਾ ਰਿਸਰਚ ਪੇਪਰ, ਜਦੋਂ ਮੈਂ ਇਸ ਚੀਜ਼ 'ਤੇ ਦੇਖਿਆ ਤਾਂ ਸੱਚੀ ਇਹ ਆਇਆ ਕਿ ਸਟ੍ਰੈਸ ਜਿਹੜਾ ਉਹ ਕੁੜੀਆਂ ਦੇ ਵਿੱਚ ਸੱਚੀ ਬਹੁਤ ਜ਼ਿਆਦਾ ਹੈ, ਜਦੋਂ ਮੈਂ ਰਿਸਰਚ ਕੀਤੀ। ਸੋ ਮਤਲਬ ਜਿਹੜਾ ਤੁਹਾਡੀ ਰਿਸਰਚ ਹੈ ਨਾ ਉਹ ਜਰਨਲਾਈਜੇਸ਼ਨ ਹੋਣੀ ਚਾਹੀਦੀ ਹੈ। ਇਹਦਾ ਮਤਲਬ ਕੀ ਹੋਇਆ, ਦ ਰਿਜ਼ਲਟ ਆਫ ਸਟੱਡੀ ਕੈਨ ਬੀ ਰੀਜ਼ਨੇਬਲੀ ਐਕਸਟੈਂਡਡ ਫਰੋਮ ਦੀ ਸੈਂਪਲ ਟੂ ਦੀ ਪੋਪੂਲੇਸ਼ਨ। ਰੀਜ਼ਨੇਬਲ ਹੋਣੀ ਚਾਹੀਦੀ ਹੈ ਤੁਹਾਡੀ ਰਿਸਰਚ, ਜਿਹੜਾ ਤੁਹਾਡਾ ਸੈਂਪਲ ਹੈ ਨਾ, ਜੇ ਤੁਸੀਂ ਡਾਟਾ ਇਕੱਠਾ ਕਰ ਰਹੇ ਹੋ ਉਹ ਰੀਜ਼ਨੇਬਲ ਹੋਵੇ। ਜੇ ਤੁਹਾਨੂੰ ਕੋਈ ਪੁੱਛੇ ਕਿ ਅੱਛਾ ਤੁਹਾਡਾ ਰਿਜ਼ਲਟ ਇਹ ਆਇਆ, ਤੁਸੀਂ ਕਹੋ ਹਾਂਜੀ ਇਹ ਹੈ, ਕਿਉਂ ਹੈ, ਇੱਦਾਂ ਆਇਆ, ਬਹੁਤ ਸਾਰੇ ਕਾਰਨ ਨੇ,
ਸਟਰੈਸ ਕੁੜੀਆਂ ਦੇ ਵਿੱਚ ਜ਼ਿਆਦਾ ਇਸ ਕਰਕੇ ਹੈ, ਉਹਨਾਂ ਦੀਆਂ ਬਹੁਤ ਸਾਰੀਆਂ ਪ੍ਰੋਬਲਮਸ ਹੁੰਦੀਆਂ, ਘਰ ਵੀ ਦੇਖਣਾ ਹੁੰਦਾ, ਬਾਹਰ ਵੀ ਦੇਖਣਾ ਹੁੰਦਾ, ਉਹਨਾਂ ਦੀ ਫਿਜ਼ੀਕਲ ਹੈਲਥ, ਉਹਨਾਂ ਦੀ ਮੈਂਟਲ ਹੈਲਥ, ਨੋ ਡਾਊਟ ਬॉयਜ਼ 'ਚ ਵੀ ਬਹੁਤ ਜ਼ਿਆਦਾ ਹੁੰਦਾ ਹੈ। ਬਟ ਦ ਥਿੰਕ ਇਸ ਕਿ ਹਜੇ ਅਸੀਂ ਗਰਲਸ ਦੀ ਗੱਲ ਕਰ ਰਹੇ ਹਾਂ, ਠੀਕ ਹੈ। ਮੈਂ ਇੱਥੇ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਹੀ ਕੁੜੀਆਂ ਮੁੰਡਿਆਂ ਨੂੰ ਲੈ ਕੇ। ਸੋ ਸਟਰੈਸ ਹੈ, ਹਰ ਇੱਕ ਦੇ ਵਿੱਚ ਹੁੰਦਾ ਹੈ, ਇੱਕ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਹੁੰਦਾ ਹੈ। ਬਟ ਇਹ ਗੱਲ ਹੈ ਕਿ ਜਿਹੜੀ ਉਹਦਾ ਲੈਵਲ ਹੈ, ਮਤਲਬ ਲੈਵਲ ਇਨ ਦਾ ਸੈਂਸ ਕਿ ਸਟਰੈਸ ਹੈਗਾ ਕਿਹਦੇ ਵਿੱਚ ਸਭ ਤੋਂ ਜ਼ਿਆਦਾ, ਅਸੀਂ ਇਸ ਚੀਜ਼ ਉੱਤੇ ਗੱਲ ਕਰ ਰਹੇ ਹਾਂ। ਸੋ ਦ ਨੈਕਸਟ ਇਜ਼ ਸੈਂਪਲਿੰਗ ਐਰਰ। ਸਾਨੂੰ ਕੁਆਂਟੀਟੇਟਿਵ ਸੈਂਪਲ ਇਕੱਠਾ ਕਰਦੇ ਹੋਏ ਨਾ ਸੈਂਪਲਿੰਗ ਐਰਰ ਦਾ ਵੀ ਧਿਆਨ ਰੱਖਣਾ ਚਾਹੀਦਾ। ਹੁਣ ਸੈਂਪਲਿੰਗ ਐਰਰ, ਹੁਣ ਓਬਵੀਅਸਲੀ ਤੁਸੀਂ ਸੈਂਪਲ ਇਕੱਠਾ ਕਰ ਰਹੇ ਹੋ ਸਕਦਾ ਹੈ ਇੱਕ ਤਾਂ ਤੁਸੀਂ ਲਿਖਣ 'ਚ ਗੜਬੜ ਕਰਤੀ, ਤੁਹਾਡਾ ਜਿਹੜਾ ਟੋਟਲ ਆਇਆ ਉਹ 84 ਆਇਆ, ਠੀਕ ਹੈ। 84 ਹੋ ਸਕਦਾ ਤੁਸੀਂ 84 ਦੀ ਜਗ੍ਹਾ 'ਤੇ 48 ਲਿਖ ਦਿਓ, ਫਸਟ ਇਹ ਵੀ ਸੈਂਪਲ ਐਰਰ ਹੈ। ਹੋ ਸਕਦਾ ਹੈ ਜਿਹੜੇ ਬੰਦਿਆਂ ਨੂੰ ਤੁਸੀਂ ਪੇਪਰ ਭਰਨ ਲਈ ਦਿੱਤਾ ਉਹਨਾਂ ਨੇ ਐਵੇਂ ਟਿਕ ਲਗਾਤੇ ਹੁਣ, ਉਹਨਾਂ ਨੇ ਚੈੱਕ ਨਾ ਕੀਤਾ ਹੋਵੇ, ਇਹ ਵੀ ਸੈਂਪਲਿੰਗ ਐਰਰ ਹੋ ਸਕਦਾ ਹੈ। ਉਹਨਾਂ ਨੇ ਮਤਲਬ ਹੋ ਸਕਦਾ ਹੈ ਕਿਸੇ ਇੱਕ ਬੰਦੇ ਨੇ ਕੋਈ ਇੱਕ ਕੁਐਸ਼ਨ ਨਹੀਂ ਲਿਖਿਆ, ਤੁਸੀਂ ਉਹਦੇ 'ਤੇ ਹੁਣ ਬਾਇਸਨੈਸ ਕਰ ਰਹੇ ਹੋ ਨਾ, ਤੁਸੀਂ ਉਹਦਾ ਕੁਐਸ਼ਨ ਆਪ ਫਿਲ ਕਰ ਰਹੇ ਹੋ, ਉੱਥੇ ਵੀ ਗਲਤੀ ਆ ਜਾਂਦੀ ਹੈ। ਮਤਲਬ ਬਹੁਤ ਸਾਰੇ ਰੀਜ਼ਨਸ ਹੋ ਸਕਦੇ ਨੇ। ਸੈਂਪਲਿੰਗ ਐਰਰ ਕੀ ਚਾਂਸ ਹੈ ਅਕਰੈਂਸ ਦੈਟ ਦ ਰੈਂਡਮ ਸਿਲੈਕਟਡ ਸੈਂਪਲ ਇਜ਼ ਨॉट ਰਿਪਰੈਜ਼ੈਂਟੇਟਿਵ ਆਫ ਦੀ ਪੋਪੂਲੇਸ਼ਨ ਡਿਊ ਟੂ ਦੀ ਐਰਰਸ ਇਨਹੈਰੈਂਟ ਇਨ ਦਾ ਸੈਂਪਲਿੰਗ ਟੈਕਨੀਕ। ਹੁਣ ਬਹੁਤ ਸਾਰੇ ਬੱਚਿਆਂ ਦਾ ਜਦੋਂ ਤੁਸੀਂ ਰਿਸਰਚ ਕੀਤਾ, ਜਿਵੇਂ ਅਬਨੂਰ ਹੋ ਗਿਆ, ਚੈਨਪ੍ਰੀਤ ਹੋ ਗਿਆ, ਇਹਨਾਂ ਦਾ ਸੈਂਪਲਿੰਗ ਐਰਰ ਆ ਗਏ। ਕਿਉਂ ਆਏ? ਕਿਉਂਕਿ ਸੈਂਪਲ ਘੱਟ ਸੀ। ਜੇ ਸੈਂਪਲ ਵੱਧ ਹੁੰਦਾ ਤਾਂ ਸੈਂਪਲਿੰਗ ਐਰਰ ਨਾ ਆਉਂਦੇ। ਸੋ ਜਿੰਨਾ ਸੈਂਪਲ ਸਾਈਜ਼ ਵੱਡਾ ਹੋਏਗਾ ਉਨੇ ਸੈਂਪਲ ਐਰਰ ਘੱਟ ਹੋਣਗੇ, ਅਤੇ ਜਿੰਨਾ ਸੈਂਪਲ ਸਾਈਜ਼ ਘੱਟ ਹੋਏਗਾ ਉਨਾ ਹੀ ਸੈਂਪਲ ਐਰਰ ਵੱਧ ਹੋਣਗੇ। ਇਹ ਵੀ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਅਤੇ ਨੈਕਸਟ ਇਜ਼ ਕੁਆਂਟੀਟੇਟਿਵ ਸੈਂਪਲਿੰਗ। ਹੁਣ ਕੁਆਂਟੀਟੇਟਿਵ ਸੈਂਪਲਿੰਗ ਦੇ ਕੁਝ ਹੋਰ ਇੰਪੋਰਟੈਂਟ ਇਸ਼ੂਜ਼ ਵੀ ਹੁੰਦੇ ਨੇ। ਸੈਂਪਲਿੰਗ ਬਾਇਸ, ਜੋ ਕਿ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੀ ਹਾਂ ਕਿ ਸਮ ਐਸਪੈਕਟਸ ਆਫ ਦ ਰਿਸਰਚ ਸੈਂਪਲਿੰਗ ਡਿਜ਼ਾਈਨ ਕ੍ਰੀਏਟ ਬਾਇਸ ਇਨ ਦੀ ਡਾਟਾ। ਹੋ ਸਕਦਾ ਹੈ ਮੈਂ ਆਪਣੇ ਵੱਲੋਂ ਵੀ ਕੁਝ ਚੀਜ਼ਾਂ ਲਿਖ ਸਕਦੀ ਹਾਂ, ਜਦੋਂ ਕੁਛ ਮੈਂ ਰੀਜ਼ਨ ਦੇਣਾ, ਮੈਂ ਬੋਲਾਂਗੀ ਮੈਨੂੰ ਇਹ ਲੱਗਦਾ ਹੈ ਕਿ ਉਹਨੂੰ ਇੱਦਾਂ ਫੀਲ ਹੋਇਆ ਹੋਏਗਾ। ਮੈਂ ਇਹਦੀ ਜਗ੍ਹਾ 'ਤੇ ਇਹ ਨਹੀਂ ਬੋਲਿਆ ਇੱਦਾਂ, ਉਸਨੇ ਮੈਨੂੰ ਦੱਸਿਆ ਸੀ ਕਿ ਮੈਨੂੰ ਇੱਦਾਂ ਫੀਲ ਹੁੰਦਾ ਹੈ। ਜੇ ਮੈਂ ਇੱਦਾਂ ਬੋਲਦੀ ਨਾ कि हाँ जब मैं रिसर्च करने गई तो जो मैं पार्टिसिपेंट्स के ऊपर करी थी उसने बताया कि मुझे स्ट्रेस बहुत ज़्यादा है। क्यों? क्योंकि मेरी घर पे फाइट रहती है मेरी पत्नी के साथ। ਇਹਦਾ ਇੱਕ ਰੀਜ਼ਨ ਹੋਇਆ ਕਿ ਮੇਰੀ ਉਹਦੇ ਨਾਲ ਗੱਲ ਹੋਈ ਹੈ। ਹੋ ਸਕਦਾ ਮੈਂ ਉਹਨਾਂ ਨੂੰ ਇਹ ਗੱਲ ਪੁੱਛੀ ਨਾ ਹੋਵੇ ਅਤੇ ਮੈਨੂੰ ਰਿਸਰਚ ਪੇਪਰ ਜਦੋਂ ਮੈਂ ਪੜ੍ਹ ਰਹੀ ਹਾਂ ਮੈਨੂੰ ਕਿਸ ਨੇ ਪੁੱਛ ਲਿਆ ਅਤੇ ਮੈਂ ਆਪਣੇ ਵੱਲੋਂ ਬੋਲਤਾ ਕਿ ਮੈਨੂੰ ਇੱਦਾਂ ਲੱਗਦਾ ਕਿ ਇੱਦਾਂ ਹੋਇਆ ਹੋਏਗਾ। ਸੋ ਮੈਨੂੰ ਲੱਗਣਾ ਔਰ ਉਹਦੇ ਨਾਲ ਜੋ ਹੋ ਰਿਹਾ ਇਸ ਚੀਜ਼ਾਂ 'ਚ ਬਹੁਤ ਫਰਕ ਹੈ। ਸੋ ਸੈਂਪਲਿੰਗ ਬਾਇਸ ਆ ਜਾਂਦੇ ਹੈ। ਸੋ 3 ਫੰਡਾਮੈਂਟਲ ਸਟੈਪਸ ਕਿਹੜੇ ਨੇ ਕੁਆਂਟੀਟੇਟਿਵ ਸੈਂਪਲਿੰਗ ਦੇ? ਆਈਡੈਂਟੀਫਾਈ ਪੋਪੂਲੇਸ਼ਨ। ਸਭ ਤੋਂ ਪਹਿਲਾਂ ਤਾਂ ਤੁਸੀਂ ਪੋਪੂਲੇਸ਼ਨ ਨੂੰ ਆਈਡੈਂਟੀਫਾਈ ਕਰੋ, ਠੀਕ ਹੈ, ਬਹੁਤ ਇੰਪੋਰਟੈਂਟ ਸਟੈਪ ਹੈ। ਦੈਨ ਨੈਕਸਟ ਡਿਫਾਈਨ ਦੀ ਸੈਂਪਲ ਸਾਈਜ਼। ਤੁਹਾਨੂੰ ਸੈਂਪਲ ਦੇ ਸਾਈਜ਼ ਨੂੰ ਡਿਫਾਈਨ ਕਰਨਾ ਆਉਣਾ ਚਾਹੀਦਾ ਕਿ ਮੈਂ ਇੰਨਾ ਸੈਂਪਲ ਸਾਈਜ਼ ਇਸ ਕਰਕੇ ਰੱਖਿਆ ਕਿ ਇੱਕ ਤਾਂ ਮਤਲਬ ਮੈਨੂੰ ਇਹ ਲੱਗਿਆ ਕਿ ਮੈਨੂੰ ਕਨਵੀਨੀਅੰਟ ਹੈ, ਇੰਨਾ ਬਹੁਤ ਹੈ। ਇਸ ਤੋਂ ਵੱਧ ਮਤਲਬ ਮੈਨੂੰ ਇਹ ਲੱਗਿਆ ਕਿ ਜਿੰਨੇ ਵੀ ਮੈਂ ਰਿਸਰਚ ਪੇਪਰ ਪੜ੍ਹੇ ਉਹਦੇ 'ਚ ਇੰਨਾ ਹੀ ਸੈਂਪਲ ਲਿੱਤਾ ਹੋਇਆ ਸੀ, ਦੈਟਸ ਵਾਈ ਮੈਂ ਇੰਨਾ ਸੈਂਪਲ ਰੱਖ ਲਿਆ। ਐਂਡ ਸਿਲੈਕਟ ਦਾ ਸੈਂਪਲ ਕਿ ਕਿਸ ਤਰੀਕੇ ਦਾ ਸੈਂਪਲ ਤੁਸੀਂ ਲੈਣਾ ਹੈ, ਹੁਣ ਜੋ ਕਿ ਅੱਗੇ ਅਸੀਂ ਪੜ੍ਹਾਂਗੇ, ਠੀਕ ਹੈ। ਸੋ ਟਾਈਪਸ ਆਫ ਸੈਂਪਲਿੰਗ ਇਨ ਕੁਆਂਟੀਟੇਟਿਵ ਰਿਸਰਚ। ਹੁਣ 2 ਤਰੀਕੇ ਦੀ ਸੈਂਪਲਿੰਗ ਹੁੰਦੀ ਹੈ, ਮੈਂ ਤੁਹਾਨੂੰ ਲਿਖਵਾਇਆ ਹੋਇਆ, ਤੁਸੀਂ ਆਪਣੇ ਇੱਕ ਵਾਰ ਨੋਟਸ ਦੇਖ ਲਿਓ। ਅਬਨੂਰ ਤੁਸੀਂ ਇੱਕ ਵਾਰ ਨਾ ਕਲਾਸ ਗਰੁੱਪ 'ਚ ਨਾ ਸਾਰਿਆਂ ਨੂੰ ਸੈਂਡ ਕਰ ਦਿਓ, ਠੀਕ ਹੈ। ਸੋ ਟਾਈਪ ਆਫ ਸੈਂਪਲਿੰਗ ਇਨ ਕੁਆਂਟੀਟੇਟਿਵ ਰਿਸਰਚਸ, ਠੀਕ ਹੈ। ਟਾਈਪ ਆਫ ਸੈਂਪਲਿੰਗ 2 ਤਰੀਕੇ ਦੀ ਸੈਂਪਲਿੰਗ ਹੁੰਦੀ ਹੈ, ਇੱਕ ਹੁੰਦੀ ਹੈ ਪ੍ਰੋਬੈਬਿਲਿਟੀ, ਇੱਕ ਹੁੰਦੀ ਨੋਨ ਪ੍ਰੋਬੈਬਿਲਿਟੀ। ਪ੍ਰੋਬੈਬਿਲਿਟੀ ਸੈਂਪਲਿੰਗ ਹੁੰਦੀ ਹੈ ਰੈਂਡਮ ਸੈਂਪਲਿੰਗ, ਜਿਹਦੇ 'ਚ ਰੈਂਡਮਲੀ ਕਿਸੇ ਵੀ ਬੰਦੇ ਨੂੰ ਸਿਲੈਕਟ ਕਰ ਲਿੱਤਾ ਜਾਂਦਾ ਹੈ। ਨੋਨ ਪ੍ਰੋਬੈਬਿਲਿਟੀ ਸੈਂਪਲਿੰਗ ਹੁੰਦੀ ਹੈ ਨੋਨ ਰੈਂਡਮ, ਜਿਹਦੇ 'ਚ ਹਰ ਇੱਕ ਬੰਦੇ ਨੂੰ ਸਿਲੈਕਟ ਨਹੀਂ ਕੀਤਾ ਜਾ ਸਕਦਾ, ਕੁਝ ਮੇਨ ਕ੍ਰਾਈਟੀਰੀਆ ਬਣਾਇਆ ਜਾਂਦਾ ਸਿਲੈਕਟ ਕਰਨ ਦਾ। ਸੋ ਜਿਵੇਂ ਇੱਥੇ ਮੈਂ ਲਿਖਿਆ ਹੈ ਕਿ ਜਿਹੜੀ ਪ੍ਰੋਬੈਬਿਲਿਟੀ ਸੈਂਪਲਿੰਗ ਹੁੰਦੀ ਹੈ ਉਹ ਰੈਂਡਮ ਸਿਲੈਕਸ਼ਨ ਹੁੰਦੀ ਹੈ। ਗਿਵ ਇਕੁਅਲ ਚਾਂਸ ਟੂ ਬੀਇੰਗ ਸਿਲੈਕਟਡ ਆਫ ਐਵਰੀਬਡੀ। ਹਰ ਇੱਕ ਨੂੰ ਇਕੁਅਲ ਚਾਂਸ ਦਿੱਤਾ ਜਾਂਦਾ ਹੈ ਕਿ ਜਿਹਨੂੰ ਵੀ ਅਸੀਂ ਸਿਲੈਕਟ ਕਰਨਾ ਹੈ ਇਕੁਅਲ ਚਾਂਸ। ਮਤਲਬ ਕਿ ਹੁਣ ਸਟੂਡੈਂਟਸ ਦੇ ਉੱਤੇ ਗੱਲ ਕੀਤੀ ਗਈ ਹੈ ਅਤੇ ਸਟੂਡੈਂਟ ਕਿਸੇ ਨੇ ਇਹ ਤਾਂ ਨਹੀਂ ਕਹਿਣਾ ਕਿ ਕੈਮਿਸਟਰੀ ਦੇ ਨਹੀਂ ਲੈਣੇ ਤੁਸੀਂ ਸਟੂਡੈਂਟਸ, ਫਿਜ਼ਿਕਸ ਦੇ ਨਹੀਂ ਲੈਣੇ, ਕਾਮਰਸ ਦੇ ਨਹੀਂ ਲੈਣੇ, ਆਰਟਸ ਦੇ ਨਹੀਂ ਲੈਣੇ, ਹਿਊਮੈਨਿਟੀਜ਼ ਦੇ ਨਹੀਂ ਲੈਣੇ। ਸਟੂਡੈਂਟਸ ਆ ਗਏ ਨਾ, ਜਿਹੜਾ ਮਰਜ਼ੀ ਸਟੂਡੈਂਟ ਲਓ, ਬਾਇਓ ਦਾ ਲਓ, ਫਿਜ਼ਿਕਸ ਦਾ ਲਓ, ਜਿਹੜਾ ਮਰਜ਼ੀ ਲਓ। ਸੋ ਤੁਸੀਂ ਰੈਂਡਮਲੀ ਕੋਈ ਵੀ ਬੱਚਾ ਚੱਕ ਰਹੇ ਹੋ। ਨੋਨ ਪ੍ਰੋਬੈਬਿਲਿਟੀ 'ਚ ਇੱਦਾਂ ਨਹੀਂ ਹੁੰਦਾ। ਇਟ ਇਜ਼ not known that which individual from the population will be selected on as a sample। ਹੁਣ ਇਹਦੇ 'ਚ ਸਾਨੂੰ ਨਹੀਂ ਪਤਾ ਹੁੰਦਾ ਸੀ ਕਿਸ ਤਰੀਕੇ ਦਾ ਬੰਦਾ ਲੈਣਾ। ਹੁਣ ਜਿਵੇਂ ਫੋਰ ਐਗਜ਼ਾਮਪਲ ਮੇਰਾ ਫਿਰ ਉਹੀ ਆ ਗਿਆ LGBT। ਹੁਣ ਰੈਂਡਮ ਸੈਂਪਲਿੰਗ ਨਹੀਂ ਹੋਏਗੀ, ਮੈਂ ਹਰ ਇੱਕ ਬੰਦੇ ਨੂੰ LGBT ਨਹੀਂ ਬਣਾ ਸਕਦੀ। ਜਿਹੜਾ LGBT 'ਚ ਆਉਂਦਾ ਉਸ ਨੂੰ ਹੀ ਲਊਂਗੀ। ਸੋ ਇਹ ਕੀ ਹੈ? ਨੋਨ ਪ੍ਰੋਬੈਬਿਲਿਟੀ ਸੈਂਪਲਿੰਗ। ਜੇ ਤੁਹਾਨੂੰ ਕਿਹਾ ਦਿੱਤਾ ਜਾਵੇ ਕਿ ਵੂਮਨ ਦੇ ਉੱਪਰ ਕਰੋ ਤਾਂ ਬਹੁਤ ਸਾਰੀਆਂ ਵੂਮਨ ਨੇ ਤਾਂ ਪ੍ਰੋਬੈਬਿਲਿਟੀ, ਠੀਕ ਹੈ, ਰੈਂਡਮਲੀ ਸਿਲੈਕਸ਼ਨ ਕਰ ਲਓ। ਜੇ ਮੈਂ ਕਹਾਂ ਵਰਕਿੰਗ ਵੂਮਨ ਲਓ ਤਾਂ ਨੋਨ ਪ੍ਰੋਬੈਬਿਲਿਟੀ ਸੈਂਪਲਿੰਗ।
ਠੀਕ ਹੈ, ਇਸ ਚੀਜ਼ ਨੂੰ ਧਿਆਨ ਵਿੱਚ ਰੱਖਣਾ ਹੈ। ਸੋ ਆਈ ਹੋਪ ਤੁਹਾਨੂੰ ਇਹ ਸਮਝ ਆ ਗਿਆ ਹੋਵੇਗਾ। ਥੈਂਕ ਯੂ ਸੋ ਮਚ ਗਾਈਜ਼।